ਸਤਿ ਸ਼੍ਰੀ ਅਕਾਲ ਦੋਸਤੋ, ਵੈਲਕਮ ਬੈਕ ਟੂ ਬਾਲਾਜੀ ਐਜੂਕੇਸ਼ਨ ਪੁਆਇੰਟ ਐਂਡ ਅੱਜ ਦੀ ਜਿਹੜੀ ਅਪਡੇਟ ਰਹਿਣ ਵਾਲੀ ਆ PSSB ਬੋਰਡ ਦੇ ਇਸ਼ਤਿਹਾਰ ਨੰਬਰ 18/2021 ਉੱਪਰ ਰਹਿਣ ਵਾਲੀ ਆ, ਜਿਸ ਦੇ ਵਿੱਚ ਬੋਰਡ ਨੇ ਕਲਰਕ IT ਦੀਆਂ ਵੈਕੈਂਸੀਆਂ ਨੇ ਜਿਹੜੀਆਂ ਆਊਟ ਕੀਤੀਆਂ ਸੀ ਤੇ 4 ਜਨਵਰੀ 2026 ਨੂੰ ਇਸ ਦਾ ਟਾਈਪਿੰਗ ਟੈਸਟ ਹੈਗਾ ਜਿਹੜਾ ਬੋਰਡ ਨੇ ਲਿੱਤਾ ਸੀ। ਐਂਡ ਅੱਜ ਦੀ ਨਵੀਂ ਅਪਡੇਟ ਦੇ ਵਿੱਚ ਬੋਰਡ ਨੇ ਇਸ ਟਾਈਪਿੰਗ ਟੈਸਟ ਦੇ ਲਈ ਜਿਹੜਾ ਰਿਜ਼ਲਟ ਹੈਗਾ ਆ ਉਸ ਨੂੰ ਆਊਟ ਕਰ ਦਿੱਤਾ ਆ। ਪੂਰਾ ਦਾ ਪੂਰਾ ਰਿਜ਼ਲਟ ਮੈਂ ਤੁਹਾਡੇ ਨਾਲ ਅੱਗੇ ਸਕਰੀਨ ਤੇ ਸ਼ੇਅਰ ਕਰ ਦਵਾਂਗੀ, ਤੁਸੀਂ ਇੱਕ ਵਾਰ ਚੈੱਕ ਕਰ ਸਕਦੇ ਹੋ। ਜਿਹੜੇ ਵਿਦਿਆਰਥੀਆਂ ਨੇ ਇਸ ਟਾਈਪਿੰਗ ਟੈਸਟ ਨੂੰ ਦਿੱਤਾ ਸੀ ਉਹ ਆਪਣਾ ਰਿਜ਼ਲਟ ਹੈਗਾ ਜਿਹੜਾ ਚੈੱਕ ਕਰ ਸਕਦੇ ਨੇ। ਐਂਡ ਇਸ ਤਰੀਕੇ ਦੀਆਂ ਹੁਣ ਨਵੀਆਂ ਅਪਡੇਟਸ ਤੇ ਨਵੀਆਂ ਜਾਣਕਾਰੀਆਂ ਲਈ ਤੁਸੀਂ ਬਾਲਾਜੀ ਐਜੂਕੇਸ਼ਨ ਪੁਆਇੰਟ ਦੇ ਅਫੀਸ਼ੀਅਲ YouTube ਚੈਨਲ ਦੇ ਨਾਲ ਜੁੜੇ ਰਹੋ। ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਕੇ ਜਾਓ, ਅੱਗੇ ਆਪਣੇ ਦੋਸਤਾਂ ਦੇ ਵਿੱਚ ਸ਼ੇਅਰ ਕਰੋ। ਧੰਨਵਾਦ।